ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੀ ਅਗਲੀ ਡੈਸਟੀਨੇਸ਼ਨ ਤੇ ਚੱਲੇ ਸੀ। 130 ਕਿਲੋਮੀਟਰ ਮੈਨੂੰ ਲੱਗਦਾ ਇੰਨੀ ਦੂਰ ਹੈ, 1.5 ਘੰਟੇ ਡਰਾਈਵ। ਬਟ ਅਸੀਂ ਦੇਖਿਆ ਵੀ ਤੇਲ ਸਾਡੇ ਕੋਲ 100 ਲੀਟਰ ਰਹਿ ਗਿਆ ਸੀਗਾ। 100 ਲੀਟਰ ਨਹੀਂ, ਸੌਰੀ 100 ਕਿਲੋਮੀਟਰ ਦਾ ਰਹਿ ਗਿਆ ਸੀ। ਫਿਰ ਆਪਾਂ ਕਿਹਾ ਵੀ ਚਲੋ ਗੈਸ ਪਵਾ ਲੈਂਦੇ ਹਾਂ। ਗੈਸ ਸਟੇਸ਼ਨ ਦੀ ਸਰਚ ਕੀਤੀ, ਇੰਟਰਨੈਟ ਖੜ ਗਿਆ, ਚੱਲ ਨਹੀਂ ਰਿਹਾ ਸੀ ਪਹਾੜੀਆਂ ਕਰਕੇ। ਅਸੀਂ ਵਾਪਸ ਆ ਗਏ, ਉੱਥੇ ਵੀ ਇੰਟਰਨੈਟ ਚੱਲਿਆ। ਫਿਰ ਗੱਗੂ ਕਹਿੰਦਾ ਵੀ ਇੱਧਰ ਨੂੰ ਹੋਊਗਾ ਗੈਸ ਸਟੇਸ਼ਨ। ਇਹਨੇ ਹਾਈਵੇ ਤੇ ਗੱਡੀ ਪਾ ਲਈ। ਜਦ ਇੰਟਰਨੈਟ ਚੱਲਿਆ ਫਿਰ ਪਤਾ ਲੱਗਿਆ ਵੀ ਪਿੱਛੇ ਆ। ਹੁਣ ਸਾਨੂੰ 50 ਕਿਲੋਮੀਟਰ ਦਾ ਗੇੜ ਪੈਣਾ ਵਾ ਸਿਰਫ ਇੱਕ ਗੈਸ ਸਟੇਸ਼ਨ ਵਾਸਤੇ। 3 ਕਿਲੋਮੀਟਰ ਦਾ 50 ਪੈ ਗਿਆ। 3 ਦਾ 50 ਪੈ ਗਿਆ। ਹੁਣ ਅਸੀਂ ਇੱਧਰ ਨੂੰ ਲਗਭਗ 25 ਜਾਣਾ ਤੇ 25 ਦੀ ਰਿਟਰਨ ਮਾਰਨੀ, 49 ਕਿਲੋਮੀਟਰ ਆ ਟੋਟਲ। ਉਦੋਂ ਗੈਸ ਪਵਾ ਕੇ ਫਿਰ ਅਸੀਂ ਆਪਣੀ ਡੈਸਟੀਨੇਸ਼ਨ ਤੇ ਜਾਣਾ। ਸੋ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਜਿੱਥੇ ਅਸੀਂ ਸਟੇ ਕੀਤੇ ਸੀਗੇ ਸ਼ਹਿਰ 'ਚ, ਉਹ ਵੀ ਉੱਥੋਂ ਥੋੜੀ ਦੂਰ ਰਹਿ ਗਿਆ, 50 ਕਿਲੋਮੀਟਰ ਅੱਗੇ ਹੋਰ ਰਹਿ ਗਿਆ। ਆਪਾਂ ਰੁਕੇ ਆ ਗੈਸ ਸਟੇਸ਼ਨ ਤੇ। ਸਿੰਘ ਸਾਹਿਬ ਸੀਸਾ ਸਾਫ਼ ਕਰਨ ਲੱਗੇ ਆ ਤੇ ਗੱਗੂ ਵੀਰ ਜੀ ਤੇਲ ਪਾ ਰਹੇ ਆ ਗੱਡੀ 'ਚ। ਦੋਨਾਂ ਭਾਈਆਂ ਨੇ ਲੱਗ ਕੇ ਦੋਨੋਂ ਸੀਸੇ ਸਾਫ਼ ਕਰ ਦੇਣੇ ਆ। ਇਧਰ ਗੱਗੂ ਵੀਰ ਜੀ ਲੱਗੇ ਹੋਏ ਨੇ। ਪਿੱਛੇ ਵੀ ਸ਼ੀਸ਼ੇ ਤੇ ਬਹੁਤ ਰੇਤਾ ਚੜਿਆ ਹੋਇਆ ਸੀਗਾ। ਸਾਰਿਆਂ ਨੂੰ ਨੀਂਦ ਹੀ ਆਉਣ ਲੱਗੀ ਸੀ, ਝਟਕੇ ਜਾਣ ਲੱਗੀ ਸੀ। ਫਿਰ ਅਸੀਂ ਆ ਸਾਈਡ ਤੇ ਰੋਕ ਕੇ ਜਿਆਦਾ ਖਾ ਲਿਆ, ਬੈਠਿਆ ਵੀ ਨਹੀਂ ਯਾਰ, ਮੋਟਾ ਹੋ ਗਿਆ ਮੈਂ ਤਾਂ। 15 ਮਿੰਟ ਲਈ ਗੱਡੀ ਰੋਕੀ ਸੀਗੀ। ਅਲਾਰਮ ਲਾ ਕੇ ਪਏ ਸੀਗੇ, ਥੋੜੇ ਜਿਹੇ ਸੌਂ ਗਏ ਸੀ ਸਾਰੇ ਮਾੜਾ ਜਿਹਾ। ਹੁਣ ਅਗਲਾ ਰਸਤਾ ਤੈਅ ਕਰਦੇ ਆ। ਤੇ ਉਰੇ ਜਮੀ ਰੇਂਜ ਨਹੀਂ ਹੈਗੀ। ਜਮੀ ਕਿੰਨੀ ਦੇਰ ਹੋ ਗਈ, ਕੋਈ ਜ਼ੀਰੋ ਨੈਟਵਰਕ ਆ। ਅਸੀਂ ਵਧੀਆ ਬੈਗ ਜਾ ਕੇ ਤੇਲ ਪਵਾ ਲਿਆਏ ਸੀਗੇ ਤੇ ਤੇਲ ਸਾਡਾ ਬੜਾ ਟਾਈਮ ਨਹੀਂ ਲੱਗਿਆ, ਛੇਤੀ ਹੋ ਗਿਆ ਸੀ ਕੰਮ ਵੀ ਸਾਡਾ। ਸਾਨੂੰ ਟ੍ਰਿਕ ਮਿਲ ਗਈ ਸੀ। ਸਾਨੂੰ ਇੱਕ ਟ੍ਰਿਕ ਮਿਲ ਗਈ। ਉਹ ਸੜਕ ਆਏ ਆਪਾਂ ਨਾ, ਉਹ ਜਿਹੜਾ ਵਿਚਾਲੇ ਰਸਤਾ ਆ ਵਾ, ਉੱਥੇ ਦੀ ਸੜਕ ਲੰਘ ਕੇ ਆਏ ਆ। ਡੂੰਘਾ ਵਾ, ਦਰਖਤ ਆ ਗਏ, ਦਰਖਤਾਂ ਦੀ ਬੈਕ ਸਾਈਡ ਤੇ ਜਾਏ ਤਾਂ ਦਿਖੂਗਾ ਤੁਹਾਨੂੰ। ਆ ਗਿਆ ਸੀ ਮੈਂ ਆਪਾਂ ਨੂੰ ਜਾਵਾਂਗੇ ਕਿੰਨਾ ਹੁਣ ਅਸੀਂ ਜ਼ਿਆਦਾ ਉੱਚੇ ਪਹਾੜ ਤੇ ਚੜ੍ਹਨ ਲੱਗ ਗਏ। ਉਹ ਰਸਤੇ 'ਚ ਅਸੀਂ ਆਏ ਆ। ਕਾਫੀ ਕਿਲੋਮੀਟਰ ਹੋ ਗਏ, ਹਾਲੇ ਵੀ ਥੋੜਾ ਜਿਹਾ ਰਸਤਾ ਪਿਆ। ਕਾਫੀ ਥਾਵਾਂ ਤੇ ਉਰੇ ਆਹ ਰਸਤਾ ਕਿਉਂਕਿ ਬਹੁਤ ਜ਼ਿਆਦਾ ਸੋਹਣੀ ਡਰਾਈਵ ਆ। ਥਾਂ ਤੇ ਇਦਾਂ ਦੇ ਵਿਊ ਪੁਆਇੰਟ ਨੇ ਜਿੱਥੇ ਤੁਸੀਂ ਰੁਕ ਕੇ ਦੇਖ ਸਕਦੇ ਹੋ। ਪਰ ਆਪਣੀ ਟਿਕਟ ਹੈਗੀ ਆ ਤਾਂ ਇਸ ਲਈ ਆਪਾਂ ਨੂੰ ਟਾਈਮ ਤੇ ਪਹੁੰਚਣਾ ਪੈਣਾ ਵਾ। ਜੀ ਜਿੱਥੇ ਪਹੁੰਚਣਾ ਸੀ ਸ਼ਾਇਦ ਪਾਰਕਿੰਗ ਦੇ ਵਿੱਚ ਪਹੁੰਚੇ। ਦਿਖਾਈ ਕਿੰਨਾ ਘੈਂਟ ਵਿਊ। ਇੱਧਰ ਉੱਧਰ ਨੂੰ ਇਹਨਾਂ ਨੇ ਕਿਤੇ ਗਲੇਸ਼ੀਅਰ ਤੇ ਲੈ ਕੇ ਜਾਣਾ। ਓਏ ਇੰਨੀਆਂ ਪੌੜੀਆਂ ਚੜਾਂਗੇ। ਹਾਂ ਸੁੱਤੀ ਪਈ ਉੱਠ ਕੇ ਆਈਆਂ। ਜਮਾਂ ਹੀ ਸੁਸਤੀ ਪਈ ਆ। ਹੁਣੇ ਸਿੰਘ ਸਾਹਿਬ ਤੋਂ ਨਵੀਂ ਗੱਲ ਪਤਾ ਲੱਗੀ ਆ। ਤੇ ਜਿਹੜਾ ਸਟਾਰਬਕਸ ਆ, ਇਹ ਕੈਨੇਡਾ ਦਾ ਸਭ ਤੋਂ ਹਾਈਐਸਟ ਪੁਆਇੰਟ ਤੇ ਬਣਿਆ ਹੋਇਆ ਸਟਾਰਬਕਸ ਆ ਉਚਾਈ ਦੇ ਮਾਮਲੇ 'ਚ। ਪਹਾੜਾਂ ਦੇ ਉੱਤੇ ਇਹਦੇ ਉੱਤੇ ਕੋਈ ਨਹੀਂ ਹੈਗਾ। ਸੋ ਆਪਾਂ ਕਾਫੀ ਉੱਚੇ ਆ ਇਹਦਾ ਮਤਲਬ ਇਸ ਟਾਈਮ। ਹੁਣ ਗਲੇਸ਼ੀਅਰ ਤੇ ਆਪਣਾ ਟੂਰ ਸ਼ੁਰੂ ਹੋਣਾ। ਗੱਭੂ ਵਾਸ਼ਰੂਮ ਗਿਆ ਸੀ, ਆਏ ਨਹੀਂ ਹਾਲੇ ਤੱਕ। ਲੰਬੀ ਕਾਰਵਾਈ ਪਾਤੀ ਹੈ। ਇਹ ਵੀ ਨਹੀਂ ਪਤਾ। ਮੈਂ ਫੋਨ ਤੇ ਵੀਰ ਜੀ ਨੂੰ ਮੈਸੇਜ ਕਰ ਰਹੀ ਸੀ, ਹੋ ਸਕਦਾ ਕਿ ਉਹ ਆ ਕੇ ਚਲਿਆ ਗਿਆ ਹੋਵੇ, ਮੇਰੇ ਕੋਲ ਵੀ ਆਇਆ ਹੋਵੇ। ਸੋ ਭਾਬੀ ਜੀ ਨੂੰ ਉਦੋਂ ਚਾਹ ਦੀ ਲਾਟੇ ਵਧੀਆ ਨਹੀਂ ਲੱਗੀ। ਸੋ ਅੱਜ ਇਹਨਾਂ ਨੂੰ ਕਿਹੜੀ ਪਿਲਾਣੀ ਆਪਾਂ? ਕੈਪੇਚੀਨੋ। ਤੂੰ ਸ਼ੂਗਰ ਹੈ ਹੁਣ ਐ ਨਾ ਕਹਿ ਦੋ ਵੀ ਸ਼ੂਗਰ ਜ਼ਿਆਦਾ ਹੋਗੀ, ਠੀਕ ਆ? ਨਹੀਂ ਘੱਟ ਹੋ ਸਕਦੀ ਹੈ। ਮੈਂ ਤਾਂ 3 ਕਹਿਣੀ ਸੀਗੀ, ਤੁਸੀਂ 2 ਹੀ ਕਹੀ। ਤੁਸੀਂ ਐਡ ਕਰ ਦਿਓ। ਓਕੇ। ਤੇ ਵੀਰ ਜੀ ਕਹਿੰਦੇ ਸੀ ਕੁਛ ਨਹੀਂ ਪੀਣਾ। ਹਾਂ, ਉਹਨਾਂ ਨੂੰ ਗਲੇਸ਼ੀਅਰ ਤੇ ਜਾਣ ਦੀ ਕਾਹਲੀ ਆ। ਟਿਕਟ ਮਿਲੀ ਆਪਾਂ ਨੂੰ 4 ਵਜੇ ਦੀ। ਅਸਲ ਟਾਈਮ ਸੀਗਾ 3:30। ਬੱਸ ਮਿਸ ਹੋ ਗਈ। ਸੋ ਅਸੀਂ ਮਤਲਬ 2-3 ਘੰਟੇ ਹੋ ਗਏ ਸਫ਼ਰ ਕਰ ਰਹੇ ਹਾਂ। ਤਾਂ ਉਹ ਕਹਿੰਦਾ ਵੀ 2.5 ਘੰਟੇ ਦਾ ਤੁਹਾਡਾ ਆਲ ਟ੍ਰਿਪ ਹੋਣਾ, ਵੀ ਇੱਥੋਂ ਲੈ ਕੇ ਉੱਥੇ ਤੱਕ। ਅਦਵਾਰ ਤੇ ਤੁਹਾਨੂੰ ਮਤਲਬ ਸਾਰੀ ਦਿਖਾ ਦਿੰਦੇ ਆ ਤੁਹਾਨੂੰ। ਵੀ ਤੁਹਾਡਾ 2.5 ਘੰਟੇ ਦਾ ਟ੍ਰਿਪ ਹੋਣਾ, ਇਹਦੇ ਵਿੱਚ ਵਾਸ਼ਰੂਮ ਨਹੀਂ ਹੋਣਾ, ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਵਾਸ਼ਰੂਮ ਵਗੈਰਾ ਯੂਜ਼ ਕਰ ਲਈਏ। ਵਾਸ਼ਰੂਮ ਯੂਜ਼ ਕਰਿਆ ਉਦੋਂ ਟਾਈਮ ਥੋੜ੍ਹਾ ਜਿਹਾ ਖਤਮ ਕਰਤਾ, ਹੈ ਨਾ। ਫਿਰ ਭਾਬੀ ਜੀ ਯਾਰ ਮੇਰੀ ਸਲਾਹ ਬਣੀ ਵੀ ਚਾਹ ਲੈ ਲਈਏ। ਚਾਹ ਨੇ ਬਹੁਤ ਟਾਈਮ ਲਾਤਾ, ਤਾਂ ਸਾਡੀ ਹੋ ਗਈ ਬੱਸ ਮਿਸ। ਤਾਂ ਫਿਰ ਬਸ 2 ਮਿੰਟ ਤੇ ਮਿਸ ਹੋਈ। 2 ਮਿੰਟ ਤੇ ਮਿਸ ਹੋਈ ਆ। ਤੇ ਫਿਰ ਉਹਨਾਂ ਨੇ ਸਾਨੂੰ ਨਵੀਆਂ ਟਿਕਟਾਂ ਪ੍ਰਿੰਟ ਕਰਕੇ ਦਿੱਤੀਆਂ ਨੇ। ਅਗਲੀ ਬੱਸ 4 ਵਜੇ ਆ। ਤਾਂ ਬੱਸ ਤੁਰੂਗੀ ਆਹ ਸੈਂਟਰ ਤੋਂ। ਇੱਥੇ ਪਾਰਕਿੰਗ ਹੁੰਦੀ ਆ, ਫ੍ਰੀ ਪਾਰਕਿੰਗ ਹੁੰਦੀ ਆ, ਠੀਕ ਆ। ਤੇ ਟਿਕਟਾਂ ਆਈਆਂ ਸਾਡੀ ਤਿੰਨਾਂ ਦੀ $302 ਦੀ। 3 ਟਿਕਟਾਂ ਆਈਆਂ ਨੇ $2 ਐਵਰੀਥਿੰਗ ਇਨਕਲੂਡਡ, ਹਾਂ। ਰਾਈਟ। 2 ਚੀਜ਼ਾਂ ਨੇ, ਦੋਨੇ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਕੀ ਆ। ਤੇ ਜੇ ਟਿਕਟਾਂ ਇੱਥੇ ਆ ਕੇ ਲੈਣਗੇ ਤਾਂ ਮੈਨੂੰ ਆਪਣੇ ਤਿੰਨਾਂ ਦੀ ਅੱਜ 400 ਬਣ ਜਾਣੀ ਸੀ। ਹਾਂ, $100 ਬਚ ਗਿਆ। ਕਿਉਂ? ਅਸੀਂ ਟਿਕਟ 1 ਦਿਨ ਪਹਿਲਾਂ ਲੈ ਲਈ ਸੀ। ਜੇ ਤੁਸੀਂ 2-3 ਦਿਨ ਪਹਿਲਾਂ ਲੈ ਲਓ ਹੋਰ ਵੀ ਸਸਤੀ ਮਿਲ ਜਾਂਦੀ ਆ। ਸੋ ਆਪਾਂ ਸਟਾਰਟ ਹੋਣੇ ਇੱਥੋਂ, ਠੀਕ ਆ। ਫਿਰ ਆਪਣੀ ਇਹ ਕਹਿੰਦੇ ਵਾਸ਼ਰੂਮ ਵੀ ਤਾਂ ਗਏ ਸੀ ਨਾ, ਇਹ ਵਾਸ਼ਰੂਮ ਹੈ ਨਹੀਂ ਕੋਈ। ਨਹੀਂ ਹੋਰ ਐਡਵੈਂਚਰ ਹੋ ਜਾਂਦਾ।
ਤਾਂ ਫਿਰ ਆਪਣੀ ਸ਼ਟਲ ਜਾਣੀ ਆ। ਹੁਣ ਇਹਦਾ ਨਹੀਂ ਪਤਾ ਵੀ ਬੱਸ ਚੇਂਜ ਹੋਊਗੀ ਕਿ ਸੇਮ ਹੀ ਰਹੂਗੀ। ਚੇਂਜ ਹੋਊਗੀ ਮੇਬੀ ਬੱਸ ਚੇਂਜ ਹੋਊਗੀ ਹਨਾ। ਤੇ ਉਸ ਤੋਂ ਬਾਅਦ ਫਿਰ ਆਰੀ ਕੋਲ ਦੀ ਸਨ ਵੈਪਤਾ ਰਿਵਰ ਇੱਧਰ ਤੋਂ ਜਾਣਾ। ਠੀਕ ਆ। ਆ ਜੀ ਗਲਾਸ ਜਿਹੜਾ ਜਿਹਦੇ ਲਈ ਬਹੁਤ ਐਕਸਾਈਟਡ ਆ ਸੀ। ਗਲਾਸ ਬ੍ਰਿਜ ਇਹਦੇ ਉੱਤੋਂ ਦੀ ਵਾਕ ਹੋਊਗੀ। ਇਹਦੇ ਵੀਡੀਓ ਤੁਸੀਂ ਦੇਖ ਕੇ ਲੈਣਾ। ਤੇ ਉਸ ਤੋਂ ਬਾਅਦ ਫਿਰ ਬੱਸ ਕੀ ਕਹਿੰਦੇ ਨੇ ਵਾਪਸ ਆ ਜਾਣੇ ਤੇ 15 ਤੋਂ ਅੱਧਾ ਮਿੰਟ ਤੋਂ ਅੱਧਾ ਘੰਟਾ। ਬਸ ਹੁਣ ਅਸੀਂ ਲਾਈਨ ਚ ਲੱਗ ਜਾਾਂਗੇ ਤੇ ਅਗਲੀ ਵੀ ਨਾ ਸਾਡੀ ਨਿਕਲ ਜਾਏ। ਚਲੋ ਆ ਜਾਓ। ਸਿੰਘ ਸਾਹਿਬ ਇੱਧਰ ਭੱਜੇ ਜਾਂਦੇ ਆ। ਬਾੜ ਦੇ ਉਹਨਾਂ ਨੇ ਆਪ ਕੀ ਪਹਿਲਾਂ ਹੀ ਆ ਗਏ ਪੰਮੀ ਵਿੱਚ। ਆ ਤਾਂ ਇੰਡੀਅਨ ਫੌਜੀ ਬਣੇ ਹੋਏ ਬਾਈ ਹਨਾ। ਕੀ ਨਾਮ ਕਹਿੰਦਾ ਹੁੰਦਾ ਫਿਲਮ ਚ ਕੈਰੀ ਔਨ ਜੱਟ। ਇਹ ਸਾਲਾ ਚ ਬੜਾ ਮੋਰੇ ਲੱਗਿਆ ਫਿਰਦਾ ਤੁਹਾਨੂੰ। ਤਿੰਨ ਮੈਂ ਕਾਹਦਾ ਮੂਹਰੇ ਲੱਗਿਆ ਹੈ। ਬਸ ਇਹ 3-4 ਜਣਿਆਂ ਨੂੰ ਇਹ ਗੱਲ ਪਤਾ। ਤਿੰਨ ਆਪਾਂ ਚੌਥਾ ਕੋਣ। ਗੱਗੂ ਵੀਰ ਜੀ ਨੇ ਪਤਾ ਨਹੀਂ ਕਿੱਥੇ ਸੁਰਤੀ ਲਾਈ ਆ। ਸਾਨੂੰ ਫੇਰ ਫਰੰਟ ਸੀਟਾਂ ਹੀ ਮਿਲ ਗਈਆਂ ਵਧੀਆ, ਮੋਰੇ ਬਹਿ ਕੇ ਜਾਵਾਂਗੇ। ਅਸੀਂ ਕੱਪ ਰੱਖੇ ਹੈਗੇ, ਇਹਦੇ 'ਚ ਗਲੇਸ਼ੀਅਰ ਦਾ ਪਾਣੀ ਪੀਣਾ ਆ। Ripple Lake is a source of fresh water for the Discovery Center and the staff accommodation. ਹੁਣ ਆਪਾਂ ਬੱਸਾਂ ਚੇਂਜ ਕਰਨੀਆਂ ਨੇ। ਉਹ ਵੱਡੇ ਟਾਇਰਾਂ ਵਾਲੀ ਬੱਸ 'ਚ ਜਾਣਾ ਆ। ਚਲੋ ਮੂਹਰੇ ਬੈਠਣ ਦਾ ਫਾਇਦਾ ਆ, ਮੂਹਰੇ ਫੇਰ ਬੈਠ ਜਾਣਾ। ਗੱਗੂ ਵੀਰ ਜੀ When you get ਐਕਸਾਈਟਡ। off the bus, make sure to take all your stuff with you. ਬੜੀ ਵੱਡੀ ਬੱਸ ਆ। ਫਰੰਟ ਸੀਟ ਤੇ ਬੈਠੋ, ਫਿਰ ਫਰੰਟ ਸੀਟ ਤੇ ਬੈਠੋ। ਇੱਧਰ ਬਹਿ ਕੇ ਹੋਣਾ ਸੀ, ਇੱਧਰ ਵੱਧ ਵਧੀਆ। ਉੱਧਰ ਡਰਾਈਵਰ ਆ ਜਾਂਦਾ ਸੀਗਾ। ਗੱਗੂ ਵੀਰ ਜੀ ਪਿੱਛੇ ਆ ਜਾਓ। ਸਭ ਤੋਂ ਵੱਧ ਸਵਾਦ ਪਾਣੀ BC ਦਾ ਆ। ਸੋ ਕੀ ਵਧੀਆ ਲੱਗਿਆ। ਵੱਧ ਸਵਾਦ ਪਾਣੀ BC ਦਾ। ਮੈਨੂੰ ਵੀ ਇੰਨਾ ਸਦੀ ਦਾ ਬ్రో, ਲਾਈਕ ਨਾਟ ਲੈਂਗਲੀ ਦਾ। ਸਦੀ ਦਾ। ਮੈਨੂੰ ਤਾਂ ਗੋਰੀ ਭੈਣ ਨੇ ਸਵੇਰੇ ਸਮਝਾਇਆ ਸੀਗਾ ਬੈਲਟ ਲਾਉਣੀ ਕਿੰਨੀ ਜ਼ਰੂਰੀ ਹੈ ਬੱਸ 'ਚ। ਪਿਛਲੀ ਸਹੀ ਹੈ ਜਿਹਦੇ ਵਿੱਚ ਲਵਾਈਆਂ ਨੇ ਕਹਿੰਦੇ ਵੀ ਰਾਈਟ ਬੰਪੀ ਜਾਂ ਸੀਟ ਬੈਲਟ ਲਾਉਣੀ ਜ਼ਰੂਰੀ ਹੈ। ਸੇਫਟੀ ਲਈ ਜ਼ਰੂਰੀ ਹੈ ਤਾਂ ਆਪਾਂ ਨੇ ਲਾਈ। ਬੱਸ ਵਾਲੀ ਘੈਂਟ ਆ, ਹੋਰ ਗੱਲਾਂ ਉਹ ਆ ਗਈ ਨਾ ਖਤਰਨਾਕ ਆ। ਰੀਲਾਂ But in fact, we are actually going to be going on to the Athabasca Glacier. Now I can hear everyone just wondering, what is the difference between Athabasca Glacier and Columbia Icefield? Guess what? I will tell you. So basically, you can think of an ice field kind of like a big lake of ice, right? That was the best round of applause I've ever heard. Alrighty, well, the Athabasca Glacier here, I just want to talk about how it was even made. A lot of snow. We'll get together with some other snow and through a lot of concentration, a lot of effort. Now the lateral moraine is actually the steepest off-hill road in Canada. So it's a gradient of 32%. So I like to think of it kind of like the world's slowest roller coaster. So as we're going down here, I want everyone to put their hands up in the air for me. Amazing. Not right now, not right now. I respect it. I respect it. Alrighty, well, we're gonna be going. Can anyone do that for me? Amazing. Not right now, not right now. I respect it. I respect it. Alrighty, well, we're gonna be going down here, and I'm gonna be making sure that we're safe. ਜਾਣਾ ਹੈ ਹੁਣ ਬੱਸ 'ਚ। So just enjoy the ride. Treat it like a roller coaster, as I was saying. ਖਤਰਨਾਕ ਏਰੀਆ ਆ। ਪਹੁੰਚਣੇ ਵਾਲੇ ਕੈਨੇਡਾ ਦੀ ਸਭ ਤੋਂ ਸਟੀਪੈਸਟ ਆਫ ਰੋਡ ਡਾਊਨ ਹਿੱਲ ਹੈ। ਬਹੁਤ ਜ਼ਿਆਦਾ ਜਮੇ ਸਲੋ ਕਰ ਲਈ ਗੱਡੀ ਉਹਨੇ, ਜਿਹੜੇ ਗੇਅਰ ਗੂਰ ਜਿਹਨੇ ਸੈੱਟ ਕਰੀ ਓ ਹੋ ਹੋ। While we're coming up here, did you see those really giant rock hills on either side of the glacier? ਬਾਹਰ ਹੀ ਯਾਰ ਹਨਾ। ਮੂਹਰੇ ਨੂੰ ਹੁੰਦਾ ਸਪੋਜ਼ ਕਰੋ ਜੇ ਜਮੇ ਨਾਰਮਲ ਸਪੀਡ ਤੇ ਜਾਣ ਤਾਂ ਕੀ ਹੋ। ਸਮੂਸ ਤੇ ਕਰਦੇ ਹੁੰਦੇ ਆ, ਮਾਲਸ ਰੋਵਰ ਜਾਂ ਕਰਦੇ ਹੁੰਦੇ ਨੇ ਵੱਡੇ ਵੱਡੇ। ਉਹ ਅੱਗੇ ਆਈਸ ਦੀ ਵੀ ਜੰਮੀ ਲੱਗਦੀ, ਪਰ ਜਿਹੜੀ ਬੱਸ ਦੀ ਅੰਦਰਲੀ ਲੁੱਕ ਆ ਉਹ ਰੋਡਵੇਜ਼ ਬੱਸ ਵਰਗੀ ਹੈਗੀ। ਇਹ ਪੂਰੇ ਇਹੋ ਜਿਹੀਆਂ ਚੱਲਣਗੀਆਂ ਧੱਕੜ ਜਿਹੀਆਂ। ਇਹਦਾ ਮਤਲਬ ਰੋਡਵੇਜ਼ ਬਹੁਤ ਧੱਕੜ ਬੱਸ ਹੁੰਦੀ ਆ। ਪੱਖੇ ਬਹੁਤ ਸੋਹਣੇ ਲੱਗ ਰਹੇ ਆ। All right, how was that for everyone? Pretty fun, eh? Just got a little ਹੁਣ ਬਰਫ਼ ਦੇ ਉੱਤੇ trust ਜਾਣਾ game ਆ। for everyone here. I want to see if anyone trusts me, even though we just met. A lot of people did trust me today, but a lot of people didn't. So I just want to see how you guys are. All right, now if I were to say that right now we are actually on the glacier, who believes me? This one has about 30 years left. But the ice underneath this will be here a lot more. All right, well, since no one trusts me there, I'm going to have everyone get out here and help me wash these tires. Sound good? I'm surprised. I'm going to be honest. I've had a long day. I'm tired. Don't tell my manager, please. ਪਹਿਲੀ ਵਾਰ ਬਰਫ਼ ਦੇ ਉੱਤੇ ਜਾ ਰਹੇ ਹਾਂ ਬੱਸ ਦੇ Well, ਵਿੱਚ I will tell you here. ਉਹ ਵੀ So ਗਲੇਸ਼ੀਅਰ basically, ਤੇ। we're wanting to wash these tires because there's tons of dirt on the tires that we're just trying to wash away so that we don't actually contaminate the glacier.
And by contaminating it, I mean melting it fast. I'll give you a little example as to what it is here. So think of it. ਪਹੁੰਚ ਗਏ ਜੀ ਗਲੇਸ਼ੀਅਰ ਤੇ। ਚੱਕੋ ਬਈ ਸਿੱਧਾ ਰੇਤੇ ਵਾਲੇ ਰੇਗਿਸਤਾਨ ਦੇ ਉਹ ਵਾਲੇ ਰੇਗਿਸਤਾਨ ਤੋਂ ਬਰਫ ਵਾਲੇ ਰੇਗਿਸਤਾਨ ਤੱਕ। ਇੱਕ ਟਾਈਮ ਤੇ ਰੇਗਿਸਤਾਨ ਦੀ ਹਵਾ ਕਾਫੀ ਚੱਲ ਰਹੀ ਹੈ। ਕਿੰਨੇ ਮਿੰਟ ਡੂੰਘਾ ਹੈ? ਕਹਿੰਦੇ 200 ਮੀਟਰ ਥੱਲੇ ਤੱਕ ਡੂੰਘਾ। 200 ਮਿੰਟ ਡੂੰਘਾ। ਤੇ ਉਹਨੇ ਸਟੋਰੀ ਦੱਸਾਂ ਮੈਂ? ਬਹੁਤ ਜਾਣਕਾਰੀ ਦਿੱਤੀ, ਮਤਲਬ ਬਹੁਤ ਪੁਆਇੰਟ ਬਹੁਤ ਵਧੀਆ ਸੀਗਾ। ਤੇ ਘੈਂਟ ਗੱਲ ਇੱਕ ਵਾਰ ਜਿਹੜੇ ਆਪਾਂ ਚੜ ਕੇ ਆਏ ਨਾ ਮਿੱਟੀ ਦੇ ਉਹਦੇ ਥੱਲੇ ਵੀ ਗਲੇਸ਼ੀਅਰ ਹੀ ਆ, ਪਰ ਉਹ ਮਿੱਟੀ ਨਾਲ ਕਵਰ ਹੋਇਆ ਹੋਇਆ। ਮਿੱਟੀ ਪਤਾ ਕਿੱਦਾਂ ਆਈ ਆ? ਪਹਾੜਾਂ ਦੇ ਆਪੇ ਕਹਿੰਦੇ ਵੀ ਤੱਕ ਕੇ ਉਹ ਪਹਾੜ ਨੂੰ ਹੋ ਗਏ। ਉਹ ਕਹਿੰਦਾ ਵੀ ਆਪਾਂ ਸ਼ਾਇਦ ਤੁਸੀਂ ਸੁਣੀ ਹੋਵੇ, ਵੀਡੀਓ ਦੇ ਵਿੱਚ ਬਣੀ ਹੋਈ ਵੀ ਆ, ਇਹਨਾਂ ਨੂੰ ਆਪਾਂ ਚਿੱਟਾ ਰੱਖਣ ਦੀ ਕੋਸ਼ਿਸ਼ ਕਰਦੇ ਆ ਫਿਰ ਚਿੱਟੀ ਚੀਜ਼ ਘੱਟ ਸੂਰਜ ਦੇ ਹਵਾ ਲੈਂਦੀ ਆ। ਤੇ ਇਹਦੀ ਲਾਈਫ ਕਹਿੰਦੇ ਸਿਰਫ 30 ਸਾਲ ਰਹਿ ਗਈ ਗਲੇਸ਼ੀਅਰ ਦੀ। ਪਹਿਲਾਂ ਇਹ ਉਹ ਜਿੱਥੇ ਪਾਰਕਿੰਗ ਲਈ ਆਪਾਂ ਇਹਨੇ ਸਟੋਰੀ ਦੱਸੀ ਸੀ ਬੰਦੇ ਨੇ, ਕਹਿੰਦਾ ਅੱਜ ਤੱਕ ਆ ਗਲੇਸ਼ੀਅਰ ਦੇ ਵਿੱਚ ਜਿਹੜਾ ਗਿਰਿਆ ਸਿਰਫ ਇੱਕੇ ਬੰਦਾ ਬਚਿਆ। ਉਹ ਬੰਦਾ ਇੱਥੇ ਕੰਮ ਕਰਦਾ ਹੁੰਦਾ ਸੀਗਾ। ਤੇ ਹੋਇਆ ਕਿ ਜਿਹੜੇ ਸਾਈਡ ਤੇ ਲਾਏ ਹੋਏ ਨੇ ਨਾ, ਇਹ ਤੋਂ ਦੂਰ ਨਹੀਂ ਜਾਣਾ, ਪੁਆਇੰਟ ਲਾਏ ਹੋਏ ਨੇ ਦਿਖਾਉਣੇ ਤੋਂ, ਤਾਂ ਵੀ ਉਹ ਕੰਮ ਕਰਦਾ ਸੀ। ਉਹ ਗਿਰ ਗਿਆ ਇੱਕ ਖੂਹ 'ਚ 200 ਮੀਟਰ ਥੱਲੇ। ਤੇ ਪਰ ਉਹ ਬਚ ਗਿਆ। ਬਾਅਦ 'ਚ ਪਤਾ ਕਿੱਦਾਂ ਗਿਆ? ਇਹਦੇ ਥੱਲੇ ਨਦੀਆਂ ਵਗ ਗਈਆਂ ਨੇ, ਤਾਂ ਕਰਕੇ ਉਹ ਨਦੀ 'ਚ ਕਿਸੇ ਜਗ੍ਹਾ ਫਲੋਟ ਹੋ ਕੇ ਬਾਹਰ ਨਿਕਲ ਗਿਆ। ਪਰ ਉਹਦੇ ਦੋ ਹੀ ਲੱਤਾਂ ਟੁੱਟ ਗਈਆਂ। ਕਹਿੰਦਾ ਦੂਜੇ ਦਿਨ ਕੰਮ ਤੇ ਆਉਣ ਨੂੰ ਕਹਿੰਦਾ ਸੀਗਾ, ਪਰ ਉਹਦੀ ਦੋਵੇਂ ਲੱਤਾਂ ਟੁੱਟ ਗਈਆਂ ਸੀ। ਡਰਾਈਵਰ ਪੂਰਾ ਇੰਟਰਟੇਨਿੰਗ ਸੀ, ਸੋ ਬੱਸ ਵੀ ਪੂਰੀ ਜਾਵੇ ਘੈਂਟ ਆ। ਸੋ ਬੋਤਲ ਆਏਗੀ ਤੇ ਮੈਂ ਆਪਣੇ ਆੜੀ ਵਾਸਤੇ ਪਾਣੀ ਲੈ ਕੇ ਆਉਂਗਾ। ਤੇ 20 ਮਿੰਟ ਨੇ। ਮੈਸੇਜ ਕਰੇ ਆਪਣੇ ਘਰ ਵਾਸਤੇ ਪਾਣੀ ਲੈ ਕੇ। ਤੇ 20 ਮਿੰਟ ਨੇ ਆਪਣੇ ਕੋਲ। ਸੋ ਆਹ ਵਾਲੀ ਬਾਉਂਡਰੀ ਆ ਜੀ, ਇਹ ਤੋਂ ਅੱਗੇ ਨਹੀਂ ਜਾਣਾ ਹੈਗਾ। ਤੇ ਆਹ ਵਗ ਰਹੀ ਆ ਪਾਣੀ ਦੀ ਸਟ੍ਰੀਮ, ਕਈ ਥਾਵਾਂ ਤੋਂ ਵਗ ਰਹੀ ਆ ਇਹ। ਤੇ ਪਾਣੀ ਭਰਨ ਲੱਗੀ ਆ ਮੈਂ ਇਹਦੇ ਵਿੱਚ ਹੁਣ। ਇਹ ਪੀ ਸਕਦੇ ਆ, ਆਪਣੇ ਦਾ ਵੀ ਚੱਕਰ ਨਹੀਂ ਹੈਗਾ। ਮੈਂ ਕਿਹਾ ਸਟਾਰਬਕਸ ਧੋ ਲਿਆ ਮਾੜਾ ਜਿਹਾ ਜੀ, ਸਵਾਦ ਨਾ ਆਵੇ। ਆਹਾ ਠੰਡਾ ਹੋਊ। ਮੈਂ ਪਾਣੀ ਤੈਨੂੰ ਬੜਾ ਠੰਡਾ ਲੱਗਾ ਜਮਾਂ ਹੀ। ਜਿਹੜਾ ਫਰੈਸ਼ ਵਾਟਰ ਜਾਂ ਗਲੇਸ਼ੀਅਰ ਦਾ ਪਾਣੀ ਕਦੇ ਸੋਚਿਆ ਸੀ ਜ਼ਿੰਦਗੀ 'ਚ। ਬਰਫ਼ ਦਾ ਪੀਵਾਂਗੇ ਉਹ ਤਾਂ ਪਤਾ ਸੀ, ਆਈਸ ਸਨੋ ਵਾਲਾ। ਪਹਿਲਾਂ ਆਈਸ ਦਾ ਉਹ ਗੱਗੂ ਦਾ ਕਰ ਗਿਆ ਸਟਾਰਬਕਸ ਵਾਲਾ ਕਵਰ। ਦੇਖ ਲਓ ਆਹੀ ਹੁੰਦੇ ਨੇ ਚੱਕਰ। ਇਹ ਮੈਂ ਦੱਸਣਾ ਨਹੀਂ ਕਿਹੜੇ ਚੱਕਰਾਂ 'ਚ ਆਏ ਚੱਕਰ ਚੱਲਦੇ ਨੇ। ਧਿਆਨ ਕਿਸੇ ਹੋਰ ਪਾਸੇ ਆ। ਕਰਕੇ ਚਲ ਪੀਏ ਪਾਣੀ। It's time to drink water. ਪੰਜ ਇਸ਼ਨਾਨਾ ਕਰਨਾ ਉਰੇ। ਆ ਲਾਈਨ ਟੱਕਣੇ ਦਾ ਹੋ ਗਿਆ। ਗੱਗੂ ਟੱਕਣਾ ਹੋਣੀ। ਗੋਰੀ ਬਾਲੀ ਚੰਗੀ ਆ, ਉਹਨੇ ਢੱਕਣ ਫੜਤਾ, ਉਹਨੇ ਚੱਕ ਲਿਆ, ਉਹਨੇ ਢੱਕਣ ਫੜ ਕੇ ਦੇਤਾ। ਬਾਲੀ ਚੰਗੀ ਸੀ। ਗੱਗੂ ਵੀਰ ਜੀ ਨਹੀਂ ਗਏ ਹੈਗੇ ਪਰ ਗੱਗੂ ਵੀਰ ਜੀ, ਮੈਂ ਕਿਹਾ ਗੋਰੀ ਜ਼ਿਆਦਾ ਚੰਗੀ ਸੀਗੀ ਗੱਗੂ ਵੀਰ ਜੀ ਨਾਲੋਂ। ਨਹੀਂ ਬਹੁਤ ਜ਼ਿਆਦਾ ਠੰਡਾ, ਮੇਰੇ ਦੰਦ ਫਰੀਜ਼ ਹੋ ਜਾ। ਸਭ ਦੰਦਾਂ 'ਚ ਜੇ ਪੇਨ ਸਟਾਰਟ ਹੋ ਗਈ, ਮੈਂ ਕਿਸੇ ਪਾਸੇ ਦੀ ਨਹੀਂ ਰਹਿਣਾ। ਮੈਡੀਸਨ ਨਹੀਂ ਹੈਗੀ, ਮੇਰੇ ਹੱਥ ਫਰੀਜ਼ ਹੋ ਗਏ ਜਮਾਂ ਹੀ। ਦੇਖੋ ਕਿੰਨੀ ਭੀੜ ਆ, ਕਿੰਨੇ ਦਾਣੇ ਆਏ ਹੋਏ ਨੇ। ਉਹ ਝੰਡੇ ਨਾਲ ਆਪਾਂ ਵੀ ਫੋਟੋ ਖਿਚਾਉਣੀ ਆ। ਆਪਾਂ ਵੀ ਉਹ ਕਹਿਣਾ ਵੀ ਜਿਵੇਂ ਮਾਊਂਟ ਐਵਰੈਸਟ ਦੀ ਉੱਚੀ ਚੋਟੀ ਤੇ ਜਾ ਕੇ ਫੋਟੋ ਖਿਚਾਉਂਦੇ ਨੇ ਝੰਡੇ ਨਾਲ। ਪੂਰੇ ਫੀਲਿੰਗ ਆ ਰਹੀ ਹੈ ਵੀ ਕਿਸੇ ਹੋਰ ਗ੍ਰਹਿ ਤੇ ਆ ਗਏ। ਉਹਨਾਂ ਨੂੰ ਦੇਖ ਕੇ ਬਣ ਜਾਂਦੀ ਆ ਬੱਸਾਂ। ਬੱਸਾਂ ਵਾਲੀਆਂ ਘੈਂਟ ਨੇ। ਜਦੋਂ ਪੈਰ ਰੱਖਣ ਨਾਲ ਬਰਫ਼ ਕਰਚ ਕਰਦੀ ਆ ਨਾ, ਉਹੀ ਕਹਾਣੀ ਯਾਦ ਆ ਜਾਂਦੀ ਹੈਗੀ ਜਿਹੜੀਆਂ ਨੇ ਸੁਣਾਈ ਸੀ। ਮੈਂ ਲਗਭਗ ਸਾਰਾ ਪਾਣੀ ਪੀ ਲਿਆ। ਹੁਣ ਮੈਂ ਗਲੇਸ਼ੀਅਰ ਦੇ ਦੂਏ ਪਾਸੇ ਨੂੰ ਸਟ੍ਰੀਮ 'ਚ ਪਾਣੀ ਭਰ ਲੱਗਿਆ, ਪੂਰਾ ਭਰ ਲਈ। ਇੱਧਰ ਸਪੀਡ ਘੱਟ, ਹੱਥ ਮਾਰ ਕੇ ਡੂੰਘਾ ਕਰ ਲਾ ਮਾੜਾ ਜਿਹਾ। ਆਹੇ ਨਹੀਂ ਥੱਲੇ ਡੂੰਘਾ ਕਰ। ਚੱਲ ਬਹੁਤ ਹੈ ਇੰਨਾ ਪਾਣੀ। ਜਿਵੇਂ ਆਪਾਂ ਤਾਂ ਉਵੇਂ ਕਰ ਲੱਗ ਜਿਵੇਂ ਕਿ ਸਰੋਵਰਾਂ ਦਾ ਜਲ ਲੈ ਕੇ ਜਾਂਦੇ ਹੁੰਦੇ ਸੀਗੇ, ਆਪਾਂ ਗਲੇਸ਼ੀਅਰ ਦਾ ਭਰੀ ਜਾਂਦੇ। ਸੋ ਬਸ ਦੇਖੋ ਜੀ ਤੁਸੀਂ, ਗੱਡੀ ਜ਼ਿਆਦਾ ਵੱਡੀ ਆ। ਹੈਂ ਫੇਰ ਗਿਆ? ਕਿੱਥੇ ਗਿਆ? ਦੂਜੇ ਟਾਇਰ ਦੇ ਥੱਲੇ ਪਿਆ। ਹੁਣ ਨਹੀਂ ਚੱਕ ਹੋਣਾ। ਫੇਰ ਆਈ ਪੀ ਲਾ ਪਾਣੀ ਬਸ ਹੁਣ।
$100 ਗੱਗੂ ਦੇ ਸਾਰੇ ਬਾਹਰ ਖਿੱਚ ਰਹੇ ਨੇ ਫੋਟੋਆਂ ਤੇ ਜਿਹੜਾ ਟ੍ਰਿਪ ਆ ਜੀ ਇਹ 20 ਮਿੰਟ ਦਾ ਹੀ ਹੁੰਦਾ। ਅਸੀਂ 17-18 ਮਿੰਟ 'ਚ ਆ ਗਏ ਕਿਉਂਕਿ ਸਾਨੂੰ ਐਸੀ ਮੈਂ ਕਹਿੰਦੀ ਮੁੰਗਰੇ ਬੈਠਣਾ ਸੋ ਬੱਸ ਵਾਲੀ ਘੈਂਟ ਆ। ਗਲੇਸ਼ੀਅਰ ਦਾ ਚਲੋ ਬਰਫ ਹੀ ਹੈ ਤਾਂ ਲੇਕ ਜੰਮ ਦੀ ਸੇਮ ਚੀਜ਼ ਹੈ ਬਟ ਇਹ ਗਲੇਸ਼ੀਅਰ ਹੈ ਡਿਫਰੈਂਟ ਚੀਜ਼ ਆ। ਉਹਦੇ 7 ਗਲੇਸ਼ੀਅਰ ਨੇ ਇੱਕ ਆਈਸਫੀਲਡ ਬਣਦਾ ਤੋਂ BC ਦੇ ਵਿੱਚ ਨੇ ਉਹ ਕਾਫੀ ਮਤਲਬ ਵੀ ਉਹ ਚੀਜ਼ 'ਚ ਜਾਈਏ ਕਾਫੀ ਕੰਪਲੀਕੇਟਡ ਕੰਮ ਹੋਗਾ। ਮੈਨੂੰ ਤਾਂ ਇਹ ਪਤਾ ਮੇਰਾ ਐਂਗਲ ਠੀਕ ਕਰ ਰਿਹਾ ਉਹਨਾਂ ਵੀਡੀਓ ਦਾ ਜਾਂ ਨਹੀਂ। ਸੂਰਜ ਇੰਨਾ ਚਮਕ ਰਿਹਾ ਅੰਦਰ ਬਹਿ ਕੇ ਗਰਮੀ ਆਉਂਦੀ ਆ ਬਾਹਰ ਠੰਡ ਲੱਗਦੀ ਸੀ। ਝੰਡਾ ਦੇਖੋ ਕੈਨੇਡਾ ਦਾ ਕਿੰਨਾ ਝੂਲ ਰਿਹਾ ਦੂਰ ਆ ਦਿਖ ਨਹੀਂ ਰਿਹਾ ਹੋਣਾ। ਸੋ ਆਹੀ ਇਹਨੂੰ ਕਹਿੰਦੇ ਨੇ ਜੀ ਗਲੇਸ਼ੀਅਰ। ਮਤਲਬ ਕਿ ਵਧੀਆ ਚੀਜ਼ ਲੱਗੀ ਐਫਰਟ ਲੱਗਦਾ ਉਰੇ ਆਉਣ ਵਾਸਤੇ। ਟਿਕਟ ਹੈਗਾ ਪ੍ਰਾਈਸ ਥੋੜਾ ਜਿਹਾ ਬਟ ਵਨਸ ਇਨ ਅ ਲਾਈਫ ਟਾਈਮ ਇੱਕ ਵਾਰ ਐਕਸਪੀਰੀਅੰਸ ਹੋ ਜਾਂਦਾ। ਵਧੀਆ ਚੀਜ਼ ਲੱਗਦੀ ਆ। ਵਧੀਆ ਲੱਗਿਆ। ਟਾਈਮ ਥੋੜਾ ਘੱਟ ਸੀ ਜੇ ਅੱਧਾ ਘੰਟਾ ਦੇ ਦੇਣ ਫਿਰ ਹੋਰ ਵੀ ਫਨ ਹੋਵੇ ਥੋੜਾ ਜਿਹਾ। ਜਦੋਂ ਥੱਲੇ ਗਈ ਹੈ ਬੱਸ ਉਦੋਂ ਵੀ ਬਹੁਤ ਸਲੋਲੀ ਲੈ ਕੇ ਗਏ ਸੀਗੇ। ਹੁਣ ਉੱਪਰ ਨੂੰ ਵੀ ਬਹੁਤ ਸਲੋ ਜਾ ਰਹੀ ਆ ਕਿਉਂਕਿ ਰੋਡ ਨਹੀਂ ਬਣਿਆ ਹੋਇਆ ਕੱਚਾ ਹੀ ਆ। ਇਹ ਤਰੀਕੇ ਬੱਸ ਟੇਢੀ ਹੋਈ ਪਈ ਆ ਜਮੀ ਜਿਵੇਂ ਜਹਾਜ਼ ਚੜਨ ਲੱਗਿਆ ਨਹੀਂ ਟੇਢਾ ਹੋਇਆ। ਹਾਂਜੀ ਸੋ ਆ ਜਿਹੜਾ ਆਈਸ ਐਕਸਪਲੋਰਰ ਆ ਜੀ 1980 ਚ ਬਣਿਆ ਸੀ। 1.3 ਮਿਲੀਅਨ ਦਾ ਬਣਿਆ ਸੀ। 23 ਬਣਾਏ ਗਏ ਸੀ। 21 ਕੈਨੇਡਾ ਕੋਲ ਨੇ ਉਰੇ ਤੇ 2 ਅੰਟਾਰਕਟਿਕਾ ਨੇ ਤੇ 2012 ਚ ਰੀਫਰਬਿਸ਼ਡ ਕਰਾਏ ਨੇ। ਉਹ ਤੋਂ ਬਾਅਦ ਇਹ ਬਣਾਏ ਨਹੀਂ ਹੈ ਕਿਉਂਕਿ ਮਹਿੰਗੇ ਬਹੁਤ ਪੈਂਦੇ ਨੇ ਤੇ ਇਨਵਾਇਰਮੈਂਟ ਤੇ ਇਹਨਾਂ ਦਾ ਬਹੁਤ ਅਸਰ ਆ। ਇਹਨਾਂ ਨੂੰ ਰੀਫਰਬਿਸ਼ ਕਰਨ ਤੇ $8.5 ਲੱਖ ਲੱਗਿਆ ਸੀ। ਜਿਹੜੇ ਇਹਦੇ ਨਾਲ ਦੇ ਚਿੱਟੇ ਨੇ ਉਹ ਮੋੜਨੇ ਔਖੇ ਨੇ, ਇਹ ਮੋੜਨੇ ਵਾਲੇ ਥੋੜੇ ਸੌਖੇ ਨੇ। ਚਿੱਟੇ ਕਿੱਥੇ ਨੇ? ਚਿੱਟਾ ਸੀਗਾ ਇੱਕ ਉੱਧਰ ਸੀਗਾ। ਹੋ ਸਕਦਾ ਮੈਂ ਗਲਤ ਹੋਵਾਂ। ਨਹੀਂ ਇਹੀ ਮੋੜਨੇ ਔਖੇ ਨੇ। ਆ ਮੋੜਨੇ ਔਖੇ ਨੇ। ਤੇ ਹੋਰ ਕਿਹੜੀ ਗੱਲ ਦੱਸੀ ਸੀ ਬਾਈ ਨੇ? ਪਹਿਲਾਂ ਇਹ ਤੀਜੀ ਜਨਰੇਸ਼ਨ ਆ। ਪਹਿਲਾਂ ਇੱਕ ਛੋਟਾ ਜਨਰੇਸ਼ਨ ਆ ਉਹ ਉੱਥੇ ਖੜਾ ਜਿਹੜਾ ਉਹ ਤੁਹਾਨੂੰ ਦਿਖਾਵਾਂਗੇ ਜੇ ਹਾਂ ਯਾਦ ਰਿਹਾ ਤੁਹਾਨੂੰ ਵਾਪਸ ਜਾਵਾਂਗੇ। ਇੱਕ ਦੂਜੀ ਜਨਰੇਸ਼ਨ ਸੀਗੀ ਉਹ ਥੋੜੇ ਕੰਫਰਟੇਬਲ ਨਹੀਂ ਸੀਗੇ। ਹਾਂ ਫਿਰ ਇਹ ਬਣਾਏ ਜਨਰੇਸ਼ਨ ਆਈ ਵੀ ਮਤਲਬ ਠੀਕ ਨੇ ਤੇ ਹੁਣ ਇਹ ਕਹਿੰਦੇ ਨੇ ਕਿ ਅਸੀਂ ਇਲੈਕਟ੍ਰਿਕ ਬਣਾਵਾਂਗੇ ਅਗਲੇ 2 ਸਾਲਾਂ ਦੇ ਵਿੱਚ। ਅਗਲੇ 2 ਸਾਲਾਂ ਦੇ ਵਿੱਚ ਪਰ ਦੇਖ ਲਾ ਜੀ 1.3 ਮਿਲੀਅਨ ਦਾ 21 ਨੇ ਹੋ ਰਿਹਾ ਨਾ। ਕਦੋਂ ਪੈਸੇ ਪੂਰੇ ਹੋਣੇ ਆ? ਆਪਾਂ ਕਹਿੰਦੇ ਸੀ ਟਿਕਟ ਮਹਿੰਗੀ ਆ। ਹਾਂ ਉਹ ਤਾਂ ਕਰ ਦਿੰਦੇ ਆ। ਹਾਂ ਫੰਡਿੰਗ ਨੂੰ ਗੱਲ ਕਰਦੇ ਆ। ਗੱਲ ਹੋਰ ਦੱਸੀ ਇਹਨੇ ਵਧੀਆ ਮਤਲਬ ਗਾਈਡ ਕਰ ਰਿਹਾ ਸੀਗਾ ਜਿਹੜਾ। ਹਾਂ ਬਹੁਤ ਵਧੀਆ ਦੱਸਦਾ ਸੀ। ਐਂਟਰਟੇਨਿੰਗ ਸੀ। ਕਾਈਂਡ ਆਫ ਟੂਰ ਗਾਈਡ ਵੀ ਸੀਗਾ ਨਾ। ਇਹਨੇ ਦੱਸਿਆ ਕਹਿੰਦਾ ਵੀ 2 ਸਾਲ ਪਹਿਲਾਂ ਇੱਥੇ ਹਨਾ ਵੀ ਅਲਬਰਟਾ ਤੋਂ ਸਟੂਡੈਂਟ ਆਏ ਸੀਗੇ। ਸਟੂਡੈਂਟ ਸਾਇੰਟਿਸਟ ਕੁਛ ਵੀ ਹਾਂ ਤੇ ਉਹ ਕਹਿੰਦੇ ਸਟੱਡੀ ਕਰਨ ਆਏ ਸੀ। ਉਹ ਕਹਿੰਦੇ ਵੀ 60 ਸਾਲਾਂ ਚ ਗਲੇਸ਼ੀਅਰ ਪਿਘਲ ਜੂਗਾ। ਲਾਸਟ ਈਅਰ ਆਏ ਕਹਿੰਦੇ ਵੀ 30 ਸਾਲਾਂ ਚ ਪਿਘਲ ਲਾਈਫ ਇਹਦੀ 30 ਸਾਲ ਹੀ ਰਹਿ ਗਈ। ਸੋ ਵੀ ਕਹਿੰਦਾ ਵੀ ਪਰ ਇਹਨੇ ਮੈਲਟ ਹੋਣਾ ਹੀ ਆ। ਸਾਈਕਲ ਆ ਇਹਦਾ। ਪਰ ਉਹ ਕਹਿ ਰਿਹਾ ਆਪਾਂ ਦੇਖ ਲਿਆ ਇਹ ਪਹਾੜ ਦੇ ਥੱਲੇ ਵੀ ਗਲੇਸ਼ੀਅਰ ਨੇ ਦਬੇ ਹੋਏ ਨੇ ਬਹੁਤ ਮੀਟਰ। ਸੋ ਇਹ ਇੰਟਰਸਟਿੰਗ ਚੀਜ਼ ਆ। ਇੱਕ ਵਾਰ ਜ਼ਰੂਰ ਹੋਣਾ ਚਾਹੀਦਾ। ਆਪਾਂ ਆ ਗਏ ਸੀ ਪਹਿਲਾਂ। ਸਿੰਘ ਸਾਹਿਬ ਹੁਣੀ ਆਉਂਦੇ ਨੇ। ਸਿੰਘ ਸਾਹਿਬ ਤੇ ਗੱਗੂ ਵੀਰ ਜੀ ਪਿੱਛੇ ਰਹਿ ਗਏ ਸੀ।